ਜਰਨੈਲ ਸਿੰਘ ਜੀ ਸਰਪੰਚ ਸਾਹਿਬ ਕਿੰਨੀ ਧਰੌੜ ਤੇ ਜਿੰਮੀ ਧਰੌੜ ਹੁਣੀ ਭਰਾਵਾਂ ਦਾ ਕਹਿੰਦੇ ਵੱਡਾ ਯੋਗਦਾਨ ਹੈ ਅੱਜ ਦੇ ਮੇਲੇ ਦੇ ਲਈ ਵੱਡਾ ਧੰਨਵਾਦ ਹੈ ਵੀਰਾਂ ਦਾ ਲਓ ਗਗਨ ਕਬੱਡੀ ਭਾ ਰਿਹਾ ਹੈ ਆਹ ਅਜਲਾਬ ਵਾਲਾ ਗਗਨ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ ਇਹਦਾ ਕਹਿੰਦੇ ਜੱਦੀ ਪਿੰਡ ਬਾਬਰਪੁਰ ਪਿੰਡ ਹੈ ਪਰ ਪੱਕੇ ਤੌਰ ਤੇ ਨਾਨਕੇ ਪਿੰਡ ਵਿੱਚ ਰਹਿੰਦਾ ਇਹ ਮੁੰਡੇ ਦੀ ਕਹਿੰਦੇ ਚੜ੍ਹਾਈ ਨਿਊਜ਼ੀਲੈਂਡ ਤੱਕ ਹੈ तीर्थ अटवाल की टीम वालों सोहना खेडदा न्यूजीलैंड के मैदानों के पर दूजे पासे भी कहिंदे बल्ले बल्ले करवाती है लै भी पप्पी भाई ना दसी की आ मुंडे दा नवे चेहरे जिहड़े खेड रहे ना लैणा अपना जिहड़ा उह फर्ज बणदा मेरे वीरो सोहना जफा लाया कहिंदे मुंडे ने लच्छर भरावां दी टीम है वरिंदर कैंडवाल ने कहिंदे तकड़ा जफा ला के जिहड़ा बल्ले बल्ले करवाती है हाँ जी सत श्री अकाल जी की हाल चाल जी मैं भोली मगर जी दे नाल जी लै गए फिर एक वीडियो कमाल जी आपां पहली वीडियो एंड करती तो अगली वीडियो आपां नाल दी नाल शुरू कर ली असी जोधा तो भी कैंड आ गए पर इत्थे हले सारे रेडी नहीं होए सानू काली पाई पे सी छेती आ जो लेट ना हो जाओ आप हले सानू ये लेट कराई जांदे ने ते बाकी हुण आपां इस तों बाद जदों सारे रेडी हो गए आपां पहले राणा साहब नूं जाणा वा फिर उस तों बाद दसदे आ वी आपां कित्थे जाणा तो पिंदर लगे हुए ने वीडियो एडिट कर चलो जी ठीक आ मिलते हैं हम थोनू थोड़े टाइम बाद सो लो भी अपनी जिहड़ी तुसी वीडियो देख ली वह अपलोड होनी लग गई हले पूरे 38 मिनट होर लगने हले 7% हुई आ क्योंकि कैट थोड़ा जिहा नैटवर्क स्लो आ ओ भाई जी एक होर गल वाईफाई लवा लो है लाड़े मूरे बैन दे पिछे लड़ पे पम्मा कद्दा खड़ा भी मैं सीट रोकनी आ बुआ परौने दी इज्जत नहीं करदा मूरे बह गया मगर मोड़ निकल बाहर चोर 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 फड़े चोर चोर इसको पकड़ो रुमाल चोर हाँ ले दे मेनू चल जी बरिंदर ओहो बरिंदर अज तू गड्डी बड़ी हौली हौली चला के लग गया की चक्कर भाई बापू का डर बहुत हो रही है गड्डी बहुत भजा दे रही है अज फुफड़ जी करके पूरा हौली हौली गड्डी लैके आया सो हुण आपां गुरु घर आ गए पहला दर्शन कर लिए फिर तुहानू मिलते हैं ਰੁਮਾਲ ਦੀ ਕੋਸਟ ਹੈਗੀ 50 ਰੁਪੀਸ ਪੰਮਾ 20 ਰੁਪਏ ਲੈ ਗਿਆ ਸੀ ਉਹਨੂੰ ਮੋੜਤਾ ਪੰਮਾ ਕਹਿੰਦਾ ਵੀਹਾਂ ਦੇ ਆ ਜਾਣੇ ਕਹਿੰਦਾ 100 ਦੇ 5 ਰੁਮਾਲ ਹੋ ਜਾਣੇ ਆ ਉਹ ਕਹਿੰਦੇ ਮਗਰ ਮੁੜੋ 50 ਰੁਪਏ ਹੋਰ ਲੈ ਕੇ ਆਓ ਸੋ ਸਾਨੂੰ 150 ਦੇ 3 ਰੁਮਾਲ ਮਿਲੇ ਨੇ ਪਰ ਰੁਮਾਲ ਸੋਹਣੇ ਸਹੀ ਗੱਲ ਆ ਹਾਂ ਮੇਰੇ ਬੰਨੇ ਸੋਹਣਾ ਲੱਗਦਾ ਹਾਂ ਚਲੋ ਚਲੋ ਬਈ लो भी आप गुरुद्वारा साहब मत्था टेक लिया तो हुण आप चलते हैं अपनी मंजिल वाल मंजिल की आ बाद दसदे आ पहला गड्डी तेल पवा लिए लो भी आप गुरुद्वारा साहब मत्था टेक आए तो हुण गड्डी हिल रही हो ना वो गड्डी च तेल पैन लग्या है पम्मा कहिंदा हला हला के पूरी भरनी है माड़ा जिहा भी तोपा छड्डना नहीं है असीं चले कित्थे आ कोई नहीं तुहानूं वीडियो दे एंड तक पता लग जाऊ शायद थंबनेल ते पता लग जाए यस सही थंबनेल ते पता लग जाए हां जी आप राजपुरे आके देखी कुछ ले दो मैं कटी तू थोड़े को दो ऑप्शन ने या तो राजपुरे खड़ जो या फिर अंबाले नहीं आप खड़ा है अंबाले एक किन नु राजपुरे बीवी वाले तू लेज ले लेंगे ओदे नाल फिर जाना वधिया फिर जाके आप अंबाले रुकेंगे ये जाम ले आया पिंदर अज ए मैं तो पोटा खाना जाम ले क्यों होया ये दसो पहले की वाला ਚਾਵਲਿਆ ਕਿਉਂ ਹੋਇਆ ਕੋਈ ਨਹੀਂ ਇਹ ਸਿਰਫ ਤੇਰੇ ਕੋਲ ਚਾਵਲ ਦੇ ਟਾਈਮ
ਮੁੜ ਕੇ ਤੇਰੀ ਆਵਾਜ਼ ਐ ਹੋਇਆ ਨਹੀਂ ਕਰਨੀ ਨਾਲੇ ਪੰਜ ਛੇ ਮਹੀਨੇ ਬਹੁਤ ਜਮੇ ਹੀ ਚੇਂਜ ਹੋ ਜਾਣਾ ਫਿਰ ਤਾਂ तीन लख नवे हजार विद्यार्थियों लई मुफ्त समार्टफोन जे कोई वो समार्टफोन तो बैठा व्लॉग देख रहा है कमेंट करो है मेनू उम्मीद घट आ वैसे अंबाले तो आप गाहां वा ते मुरथल तो आप पिछे हां अज पिंदर नूं कोई ओह नहीं हैगा भी मैं ब्लॉग ब्लूग भी बनाउणा वा टोर नाल गेमां च बड़े पए ने हां जी हुण आपां खा पी लिया हुण आपां इत्थों चले आपां इत्थे खादे आ सैंडविच एंड बर्गर ते नाल पीती आ चाह ते पम्मा हुण उत्थों लेज कुरकरे लैण लग्गिया होया ते पिंदर ते पीरा मूहरे सज के बह गए मगर भी बह जाओ आ देखो मैनू डिग्गी च बिठाता हुण इन्हां ने मगर कहदे तू वाधू ही आ मगर चली जा हैलो बस दूजे बंदे आले दुआले बैठने आले दा काम औखा ही होया पिया वा जिन्ना इथो भरिया इना ही बारो ओना ही ओदू गाह तो बारो भरिया टाइम हो गया शाम के पौने छे असी रात की रोटी खा भी ली हूँ असी रोटी खानी आ कलू सवेरे मतलब 3-4 बजे तक वैसे हूँ तक थोड़ा शायद पता लग गया हूँ असी दिल्ली चले हाँ एयरपोर्ट चले हाँ पर थोड़ा ये नहीं पता होना छड़न किनू चले हैं एयरपोर्ट पर जाके दसा किन छड़न चले हैं बाकी हूँ चलीए तो हम बस पम्मा अंदर बैठा हाले चाह पींदा असी रेडी हाँ लेन रोड बनाया है सिंगल लेन रोड मेनू अज तक एक गल समझ नहीं आई कि जेडे गड्डी लेन च चलाउंदे आ ओह पागल हुंदे आ जां जेडे उपर दी लैके जांदे हुंदे आ ओह पागल हुंदे आ पिछले अद्धे घंटे तो एह जी जाम च फसे हुए हैं पम्मे पहुंच जाएंगे क्या पहुंचना पैना लो जी आप एयरपोर्ट पर पहुंच गए हले थोड़े दिन पहला मास्टर छड़े गए थे तो एक गल आ जिदन का मास्टर का वीजा लगे ना उदू बाद बहुत वीजे आ गए लकी नहीं मिला सारे दे ग्रह बनी बैठा नहीं, लकी भी हो मजाक करता तो बाकी हम साडे बंदे की पूरी तैयारी है तो हम आप चलते हैं क्यों जी तू तो नहीं आना कनेडा पवन पहला दिल्ली याद आ गई हूं कहती
ਮੁੜਨ ਨੂੰ ਜੀ ਨਹੀਂ ਕਰਦਾ, ਮੈਨੂੰ ਥਕਾਵਟ ਹੋ ਗਈ। ਥਕਾਵਟ ਨਹੀਂ, ਮੇਰਾ ਜੀ ਕਰਦਾ ਕੈਨੇਡਾ ਦਾ ਜਹਾਜ਼ ਚੜ੍ਹ ਕੇ ਲਾਂਗੇ ਹੌਲੀ ਹੌਲੀ। ਹਲੇ ਆਪਣੇ ਜਵਾਕ ਪਹੁੰਚ ਜਾਣ ਸਾਰੇ। ਸਹੀ ਗੱਲ, ਆਪਾਂ ਨੂੰ ਸੰਭਰਮ ਹੋ ਜਾਣਗੇ। ਇਹ ਟਾਈਮ ਮੈਨੂੰ ਸਭ ਤੋਂ ਔਖਾ ਲੱਗਦਾ ਜਦੋਂ ਕਿਸੇ ਨੂੰ ਬਾਏ ਬਾਏ ਕਹਿਣਾ ਹੋਵੇ। ओके बाय बाय। ਲਓ ਵੀ ਹੁਣ ਤੁਹਾਨੂੰ ਪਤਾ ਲੱਗ ਗਿਆ ਉਹ ਵੀ ਕੌਣ ਬਾਹਰ ਨੂੰ ਗਿਆ ਵਾ ਅਤੇ ਬਾਕੀ ਇੱਥੇ ਨਾ ਉੱਪਰ ਜਿੱਥੇ ਆਪਾਂ ਬਾਹਰ ਖੜ੍ਹਦੇ ਹੁੰਦੇ ਹਾਂ, ਜਿੱਥੇ ਅੰਦਰ ਚਲੇ ਜਾਂਦੇ ਆਪਣੇ ਬਾਹਰ ਜਾਣ ਵਾਲੇ, ਬਈ ਬਾਹਰ ਖੜ੍ਹਨਾ ਜ਼ਿੰਦਗੀ ਕੋਈ ਨਹੀਂ, ਬਹੁਤ ਗਰਮੀ ਆ। ਤੁਹਾਨੂੰ ਪਤਾ ਸਾਡੇ ਦੋ ਤਿੰਨ ਘੰਟੇ ਕਿਵੇਂ ਨਿਕਲੇ ਗਰਮੀ, ਗਰਮੀ ਵਾਲੀ ਸੀ ਅਤੇ ਬਾਕੀ ਪਤਾ ਨਹੀਂ ਕਿਉਂ ਇੱਕ ਪੱਖਾ ਵੀ ਨਹੀਂ ਲੱਗਿਆ ਹੋਇਆ ਕਿਤੇ ਵੀ ਉੱਥੇ ਬਾਹਰ। ਜੇ ਕਿਸੇ ਨੇ ਏਅਰਪੋਰਟ 'ਤੇ ਆਉਣਾ ਹੁੰਦਾ ਤਾਂ 3-4 ਘੰਟੇ ਪਹਿਲਾਂ ਹੀ ਆ ਜਾ ਕਰੋ। ਸਹੀ ਗੱਲ, ਇਟ ਵਿਲ ਟੇਕ ਟਾਈਮ ਨਾਓਡੇਜ਼, ਕਿਉਂਕਿ ਅੱਜ ਕੱਲ੍ਹ ਥੋੜ੍ਹਾ ਜਿਹਾ ਟਾਈਮ ਵੱਧ ਲੈ ਰਹੇ ਨੇ। ਓਕੇ ਚਲੋ ਹੁਣ ਐਨਰਜੀ ਲੈਵਲ ਇਜ਼ ਵੈਰੀ ਡਾਊਨ, ਹੁਣ ਆਪਾਂ ਚੱਲਦੇ ਹਾਂ ਕੁਛ ਖਾਣੇ ਪੀਣੇ, ਭੁੱਖ ਲੱਗੀ ਹੈ, ਉਦੋਂ ਬਾਅਦ ਚ ਦੇਖਦੇ ਹਾਂ। ਉਹ ਪੰਮਾ ਭਾਈ, ਪੰਮਾ ਭਾਜੀ ਹੁਣ ਚੁੱਪ ਹੋ ਗਏ। ਪੰਮਾ ਭਾਜੀ ਚੱਲਦੇ ਹੁਣ ਫਿਰ ਕੀ ਕਰਾਂਗੇ ਆਪਾਂ ਹੁਣ, ਕਿਆ ਹੁਣ ਕਰਾਂਗੇ ਐਸ਼। ਗੱਡੀ ਜਾ ਕੇ ਪਤਾ ਲੱਗਦਾ ਏਸੀ ਦੀ ਕੀਮਤ ਕੀ ਆ। ਤੁਮ ਕਿਆ ਜਾਣੋ ਰਾਮ ਬਾਬੂ, ਚਲੋ ਬਈ ਹੁਣ ਚਲਦੇ ਹਾਂ। ਆਉਣ ਲੱਗੇ ਅਸੀਂ ਬਹੁਤਾ ਵਲੌਗ ਨਹੀਂ ਬਣਾਇਆ ਕਿਉਂਕਿ ਪੰਮਾ ਪਵਨ ਤੇ ਕੁਲਜਿੰਦਰ ਤਿੰਨੀ ਟੌਰ ਨਾ ਮਗਰ ਸੁੱਤੇ ਪਏ ਸੀ ਤੇ ਮੈਂ ਤੇ ਅਰਸ਼ੀ ਵੀਰਾ ਦੋਨੀ ਮੂਹਰੇ ਬੈਠੇ ਆਪਦੀਆਂ ਗੱਲਾਂ ਮਾਰੀ ਜਾਂਦੇ ਸੀਗੇ ਤੇ ਹੌਲੀ ਹੌਲੀ ਸਵੇਰ ਦੇ 6 ਵਜੇ ਨੂੰ ਘਰੇ ਪਹੁੰਚ ਗਏ ਤੇ ਫਿਰ ਆਪਾਂ ਵੀ ਆਰਾਮ ਦੇ ਨਾਲ ਸੌਂਗੇ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਇਹ ਹੋ ਗਿਆ ਨੈਕਸਟ ਡੇ। ਕੱਲ੍ਹ ਆਪਾਂ ਏਅਰਪੋਰਟ ਤੱਕ ਹੀ ਵਲੌਗ ਬਣਾਇਆ ਸੀ, ਉਸ ਤੋਂ ਬਾਅਦ ਇੰਨਾ ਕੁ ਥੱਕ ਗਏ ਕਿ ਵਲੌਗ ਬਣਾਉਣ ਦੀ ਜਮ੍ਹਾਂ ਹਿੰਮਤ ਨਹੀਂ ਰਹੀ ਹੈਗੀ। ਸੋ ਸਵੇਰੇ ਆਪਾਂ 6 ਵਜੇ ਘਰ ਪਹੁੰਚੇ ਸੀਗੇ, ਆਉਂਦੇ ਘਰ ਬਸ ਕੋਈ ਚਾਹ ਨਹੀਂ ਪਾਣੀ ਨਹੀਂ, ਸਾਰੇ ਜਣੇ ਆ ਕੇ ਸੌ ਗਏ। ਫਿਰ ਅਸੀਂ ਉੱਠੇ 11-12 ਵਜੇ, 11-12 ਵਜੇ ਰੋਟੀ ਪਾਣੀ ਖਾਧਾ, ਦੁਬਾਰਾ ਫਿਰ ਸੌ ਗਏ। ਹੁਣ ਟਾਈਮ ਹੋ ਗਿਆ ਸ਼ਾਮ ਦੇ 6, ਮੈਂ ਹਲੇ ਹੁਣੇ ਉੱਠੀ ਸੀਗੀ, ਪਿੰਦਰ ਪੰਮਾ ਹਲੇ ਉਹ ਉੱਧਰ ਸੁੱਤੇ ਪਏ ਨੇ। ਸੋ ਠੀਕ ਆ ਜੀ, ਹੁਣ ਆਪਾਂ ਪਿੰਦਰ ਨੂੰ ਉਠਾਲਦੇ ਹਾਂ, ਨਾਲੇ ਚਾਹ ਪਾਣੀ ਪੀਂਦੇ ਹਾਂ ਅਤੇ ਫਿਰ ਉਸ ਤੋਂ ਬਾਅਦ ਦੇਖਦੇ ਆਪਾਂ ਕੀ ਕਰਦੇ ਹਾਂ। ਬਟ ਹਲੇ ਹੈਗੇ ਅਸੀਂ ਕੈਂਟੀਆਂ 'ਚ। ਹਾਂਜੀ ਆ ਗਈ ਜਾਗ, ਮੈਨੂੰ ਕਹਿੰਦੇ ਹੁੰਦੇ ਹੋ ਸਹੁਰੇ ਛੇਤੀ ਉੱਠੀ ਦਾ, ਤਾਂ ਤੁਸੀਂ ਸ਼ਾਮ ਨੂੰ 6 ਵਜੇ ਉੱਠਦੇ ਹੋ। ਸੁੱਤਾ ਲੇਟ ਸੀਗਾ। ਅੱਛਾ ਸਵੇਰ ਦੇ 6 ਵਜੇ ਸੁੱਤੇ ਪਏ ਹੋ, ਪਤਾ ਤੁਹਾਨੂੰ ਨਹੀਂ ਵੀ ਇੱਕ ਗੱਲ ਆ, ਕੱਲ੍ਹ ਅਸੀਂ ਗੱਡੀ 'ਚ ਜਾਣੀ, ਅਸੀਂ ਸਾਰੇ ਵਿੱਚ ਕਦੇ ਅੱਧਾ ਘੰਟਾ ਸੌ ਲਏ, ਕਦੇ 10 ਮਿੰਟ ਸੌ ਲਏ, ਅਸੀਂ ਇਹ ਸੌ ਲੈਂਦੇ ਸੀ। ਪਿੰਦਰ ਨੂੰ ਨਾ ਗੱਡੀ ਦੇ ਮੂਹਰੇ ਵਾਲੀ ਸੀਟ 'ਤੇ ਬੈਠਣ ਦਾ ਨੁਕਸਾਨ ਹੋਇਆ ਸੀ, ਇਹ ਜਮ੍ਹਾਂ ਨਹੀਂ ਸੁੱਤੇ ਹੈਗੇ, ਤਾਂ ਕਰਕੇ ਮੈਂ ਕਦੇ ਵੀ ਹਾਰ ਨਹੀਂ ਮੰਨਦਾ, ਸੋਤਾ ਨਹੀਂ ਕਰਦੀ ਮੈਂ। ਜੇ ਕਿਤੇ ਪਿਛਲੀ ਸੀਟ 'ਤੇ ਤਾਂ ਉੱਠਣਾ ਇਹਨਾਂ ਬੰਨੇ ਵੀ ਨਹੀਂ ਸੀ ਸੁੱਤੇ। ਚਲੋ ਕੋਈ ਨਹੀਂ, ਹੁਣ ਉੱਠ ਕੇ ਮੂੰਹ ਮੈਂ ਧੋ ਲਓ ਆਪਦਾ। ਅੱਜ ਸਾਰਾ ਦਿਨ ਨੀਂਦ ਪੂਰੀ ਕਰਨ ਤੋਂ ਬਾਅਦ ਹੁਣ ਆਪਾਂ ਕਿਤੇ ਬਾਹਰ ਜਾ ਕੇ ਆਈਏ ਪੰਮੇ ਨਾਲ, ਹੁਣ ਜਾਵਾਂਗੇ ਜੋਧਾ ਨੂੰ ਕੱਲ੍ਹ ਨੂੰ ਹੀ, ਅੱਜ ਇੱਥੇ ਰਹਿੰਦੇ ਹਾਂ, ਹੁਣ ਸਵੇਰੇ ਜਾਵਾਂਗੇ, ਨਾਲੇ ਸਵੇਰੇ ਫਿਰ ਨਵੀਂ ਵੀਡੀਓ ਸ਼ੁਰੂ ਕਰਾਂਗੇ ਇੱਕ। ਇਹ ਵਲੌਗ ਦਾ ਆਪਾਂ ਐਂਡ ਨਹੀਂ ਸੀ ਕੀਤਾ, ਹੁਣ ਆਪਾਂ ਵਲੌਗ ਦਾ ਐਂਡ ਕਰ ਦਿੰਦੇ ਹਾਂ। ਅਤੇ ਇੱਕ ਗੱਲ, ਥੋੜ੍ਹੇ ਦਿਨ ਪਹਿਲਾਂ ਅਸੀਂ ਸ਼ੋਪਿੰਗ ਕਰਨ ਗਏ ਸੀ, ਸਾਡੇ ਨਾਲ ਪੰਮਾ ਸੀ ਤੇਰੇ, ਮੈਂ ਬਰਨਾਲੇ ਤੋਂ ਆਇਆ ਸੀਗਾ, ਉਹਦਨੇ ਥੋੜ੍ਹਿਆਂ ਨੇ ਸਹੀ ਗੈਸ ਕਰਿਆ ਸੀਗਾ ਕਿ ਉਹਦਨੇ ਪੰਮੇ ਦੀ ਵਾਈਫ ਸੀ ਨਾਲ, ਪਰ ਜਿਹੜੇ ਉਹ ਤੁਸੀਂ ਕਹਿੰਦੇ ਕਾਲੇ ਸੂਟ ਵਾਲੀ ਪੰਮੇ ਦੀ ਵਾਈਫ, ਉਹਦਾ ਪੰਮੇ ਦੀ ਮੰਮੀ ਸੀ, ਉਦੋਂ ਬਾਂਹ ਹੀ ਦਿਖੀ ਸੀ ਮਾੜੀ ਜਿਹੀ, ਨਾਲੇ ਪੰਮੇ ਦੀ ਵਾਈਫ ਦੀ ਬਾਂਹ ਇੰਨੀ ਕਹਿੰਦੀ ਮੰਮੀ ਦੀ ਇੰਨੀ। ਤੇ ਬਾਕੀ ਚਲੋ, ਤੇ ਅਸੀਂ ਕੱਲ ਵੀ ਸਸਪੈਂਸ ਕ੍ਰੀਏਟ ਕਰਿਆ ਸੀ, ਸਾਰਿਆਂ ਨੇ ਇਹੀ ਗੈਸ ਕਰਿਆ ਸੀਗਾ ਵੀ
ਇਹ ਇੰਗੇਜਮੈਂਟ ਨਹੀਂ ਸੌਰੀ ਕੀ ਕਹਿੰਦੇ ਹੁੰਦੇ ਪ੍ਰੀ ਵੈਡਿੰਗ ਪ੍ਰੀ ਵੈਡਿੰਗ ਆ ਕੋਈ ਕਹਿ ਰਿਹਾ ਸੀ ਇੰਗੇਜਮੈਂਟ ਆ ਕੋਈ ਕਹਿ ਰਿਹਾ ਸੀ ਵਰਿੰਦਰ ਦੀ ਇੰਗੇਜਮੈਂਟ ਆ ਕੋਈ ਕਹਿ ਰਿਹਾ ਸੀ ਵਿਆਹ ਵਾ ਸੋ ਅੱਜ ਤੁਹਾਨੂੰ ਪਤਾ ਹੀ ਲੱਗ ਗਿਆ ਸਰਪ੍ਰਾਈਜ਼ ਇਹ ਸੀਗਾ ਕਿ ਪੰਮੇ ਦੀ ਵਾਈਫ ਬਾਹਰ ਚਲੇ ਗਏ ਤੇ ਉਦੋਂ ਬਾਅਦ ਹੌਲੀ ਹੌਲੀ ਪੰਮਾ ਵੀ ਚਲੇ ਜਾਊ ਤੇ ਹੌਲੀ ਹੌਲੀ ਅਸੀਂ ਵੀ ਚਲੇ ਜਾਵਾਂਗੇ ਮੇਰਾ ਤਾਂ ਸੱਚੀ ਗੱਲ ਤਾਂ ਦਿੱਲੀ ਜਾ ਕੇ ਮੋੜਨ ਨੂੰ ਜੀ ਨਹੀਂ ਸੀ ਕਰਦਾ ਚਲੋ ਠੀਕ ਆ ਹੁਣ ਆਪਾਂ ਆਹ ਵਲੌਗ ਕਰਦੇ ਹਾਂ ਇੱਥੇ ਐਂਡ ਜੇ ਵਲੌਗ ਵਧੀਆ ਲੱਗਿਆ ਵਲੌਗ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਹਾਂ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ ਤੇ ਹਾਂ ਪੰਮੇ ਦੇ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ ਉਹਦਾ ਆਪਣਾ ਲਿੰਕ ਥੱਲੇ ਦਿੱਤਾ ਹੋਊਗਾ ਹੈ ਤੇ ਬਾਕੀ ਹੁਣ ਥੋੜੇ ਜਿਹੇ ਬਲੂਪਰਸ ਨੇ ਉਹ ਮੈਂ ਐਡ ਕਰਨ ਲੱਗੇ ਆ ਤੁਸੀਂ ਉਹ ਵੀ ਦੇਖ ਲਿਓ ਚੰਗਾ ਜੀ ਐਡਾ ਤਕੜਾ ਕੈਮਰਾ ਨਹੀਂ ਐਡਾ ਵੀ ਪਿੱਛੇ ਤੱਕ ਚੱਕ ਲਵੇ ਸੁਣਾ ਗੱਲ ਹੁਣ ਯਾਰ ਤੁਸੀਂ ਗੱਲ ਹੀ ਨਹੀਂ ਉਹ ਕਰੀ ਇਹ ਕਹੂਗੀ ਮੈਂ ਮੈਕੜੀ ਖਾਣਾ ਮੈਂ ਤੁਸੀਂ ਕਹੋ ਵੀ ਮੈਂ ਮੈਕੜੀ ਰੁਕ ਰੁਕ ਕੇ ਜਾ ਰੁਕਾਂਗੇ ਵੀ ਉੱਥੇ ਬਾਲੇ ਫਿਰ ਮੈਂ ਕਹੂਗੀ ਮੈਂ ਰਾਜਪੁਰੇ ਰੋਕ ਲਈ ਵੀ ਕੋਈ ਨਾ ਲੇਜ ਲੈ ਕੇ ਬੜਿਆ ਦਾਂਗੇ ਹਾਂ ਚੱਲ ਠੀਕ ਹੈ ਦੋਨੇ ਜਿਹੜੇ ਚੁੱਪ ਕਰੋ ਮੈਂ ਬਿੰਦਰ ਆਪਾਂ ਰਾਜਪੁਰੇ ਆ ਗਏ ਆਪਾਂ ਮੈਕੜੀ ਤੋਂ ਕੁਝ ਖਾਣ ਲਈ ਯਾਰ ਤੁਸੀਂ ਕਹਿਣਾ ਵੀ ਆਪਾਂ ਬਾਲੇ ਰੁਕਾਂਗੇ ਤੁਸੀਂ ਯਾਰ ਤੂੰ ਕਿ ਮੈਂ ਤਾਂ ਪਿੱਛੇ ਹੀ ਨਹੀਂ ਗਿਆ ਯਾਰ ਮੈਂ ਲੈਣ ਬੋਲੀ ਆ ਮੈਂ ਉਹ ਬੋਲੂਗਾ ਇਕੱਲੀ ਯਾਰ ਕੰਮ ਵਾਲੇ